दोबारा मैं रिपीट करता, वैक्सीन यो जिया कमजोर सस्पेंशन है, अजय लिखियो ना, यो जिया कमजोर सस्पेंशन है, वीक सस्पेंशन है, जिन्हों या तो कमजोर किते कीटाणु या माइक्रो ऑर्गेनिजम हो गए या उन्होंने टुकड़े हो गए या उन्होंने कमजोर किए हुए टॉक्सिन या जहर हो गए। दोबारा मैं रिपीट करता, वैक्सीन की है एक कमजोर सस्पेंशन है। सस्पेंशन मीनस यो जे कोल जिन्हों के आप जिन्हों को लीए तो नीचे बैठ जाए उन्होंने हो चीज़ या तो कमजोर किए हुए कीटाणु है, अगर कमजोर नहीं किए हो तो बीमारी कर देंगे, या डेड कीटाणु हो मरे हुए कीटाणु हो उन्होंने कोई कीटाणु का कोई हिस्सा होएगा या वो कोई कीटाणु हैगा तो इनएक्टिव होएगा। इनएक्टिव का मतलब कि उसके जिवें सप्प है तो सप्प के जहर ही कट दो तो सप्प का दा हूँ साडा जिहड़ा इम्यून सिस्टम है साडे शरीर का वो की करता है जदों भी जिवें सपोज कर लो कि घर के अफवाह फैला दीए कि सप्प आ गया तो आपने उतों भजना भी ना हो घर तो नैचुरली असी की प्रबंध करांगे, डंडिया का प्रबंध कर लाँगे। तो इस तरह एग्जैक्टली अपने शरीर के भी जो शरीर में भुलेखा पाया जाता है कि कोई कीटाणु आ गया, चाहे वह मरिया होया ही है, चाहे वह कमजोर ही है, चाहे उस कीटाणु का कोई जहर या टॉक्सिन जिहड़ा हैगा कमजोर किया होया, शरीर नूं धोखा लग जाता, वह सोचता कि अटैक हो गया भी हुण कोई बीमारी होएगी, तो शरीर की करता हैगा वो लाठियां बनाता है, पर एक दिन तो बनती नहीं लाठी, तीन दिन चार दिन हफ्ता लगेगा, तो जो लाठियां रूपी एंटीबॉडी जो बनती हैं शरीर के किस दे विरुद्ध बनती हैं, बीमारी के कीटाणु के खिलाफ, उन्हों एंटीबॉडी कहते हैं, की कहते एंटीबॉडी। तो यह मतलब है जिहड़े भी कीटाणु है चाहे वह वायरस है चाहे वह बैक्टीरिया है तो वो जो शरीर कोई भी हिस्सा अंदर जाता तो उस अपने विरुद्ध लाठी बनवा सकता या एंटीबॉडी बनवा सकता उन्होंने की कहते हैं एंटीजन। दोबारा मैं रिपीट करना, तो अगर तुम माइक्रोबायोलॉजी सूक्ष्म जीव विज्ञान समझना है, वैक्सीन समझना है, तो वैक्सीन खासकर जी बच्चों दी जा रोकथाम बीमारी हजे हुई नहीं पर बीमारी होण तो पहला जी असी रोकथाम करते हैं उन्होंने की कहें प्रोफीलैक्सिस। प्रोफीलैक्सिस का की मतलब होंगे बीमारी होण तो पहला जी रोकथाम हो, जो असी बीमारी हो जाए तो वो रोकथाम करिए तो वह अलग चीज़ है, उन्होंने थैरापीटिक्स कहते हैं कि इलाज लई। तो मॉडर्न सिस्टम मेडिसिन के इलाज किया जाता है, शब्द क्योर नहीं वरत्या जाता, क्योर का मतलब है कि बंदा ठीक हो गया, वो होमोपैथी के वरतते हैं क्योर शब्द क्योर, क्योंकि साड़ी बॉडी इतनी फंक्शनल है कि जिवें हुण मान लो किसी नूं असी कही कि जा भज के बस नूं तू फड़ लै तो उहदी हार्ट रेट अगर 72 प्रति मिनट है तो कुछ चिर बाद जो बस दे भजेगा तो उहदी हार्ट रेट 72 नहीं रहनी, वो वधेगी 100 भी हो जाएगी 150 भी हो जाएगी, क्योंकि वह भजेगा, जो भजेगा तो उसकी हार्ट बीट तेज़ होएगी। तो हुण हार्ट बीट तेज हो जाना तो आप हार्ट बीट की तेज़ हो जाने बहुत बारी असं पढ़ते हैं कि टैकीकार्डिया कहते हैं, पर वो पैथोलॉजिकल है बीमारी के रूप च है, पर फिजोलॉजिकल कोई चीज़ बदती है काम के रूप च बदती है तो उन्होंने बीमारी नहीं कहते। इहदा मतलब है कि जो असी कोई जोश के नाल या गुस्से काम करते हैं जो असी तो साडा ब्लड प्रैशर वधदा, पर इहदा यह मतलब नहीं है कि ब्लड प्रैशर वो फिजोलॉजिकल वधदा फंक्शनली वधदा ना कि बीमारी के रूप च वधदा। इसका मतलब है कि एक बंदा बस के पिछे ता ही भजेगा अगर उसका हरेक चीज़ ब्लड सप्लाई तेज होनी शुरू हो जाए, एक बंदा रेस लगाएगा ता भी उदों पूरी ब्लड की सप्लाई चाहिए है ता वह भजेगा, तो फिर कुछ चिर बाद जो शांत हो जाता है सीट पर बैठ जाता तो उसका बीपी ब्रेका ला के तो उसकी जिहड़ी पल्स है नॉर्मल आती है। इस करके एक चीज़ तो यह याद रखनी कि फिजोलॉजी की होंगी है, फिजोलॉजी का मतलब कम, फिजोलॉजी का मतलब है वो साइंस जिद असं कमां बारे फंक्शन बारे एक जीवित शरीर बारे पढ़ते हैं, चाहे वह ह्यूमन बीइंग ही है, क्योंकि आप ह्यूमन बीइंग के बारे पढ़ते हैं
ਤੇ ਪੈਥੋਲੋਜੀ ਕੀ ਹੁੰਦੀ ਹੈ? ਪੈਥੋਲੋਜੀ ਦਾ ਮਤਲਬ ਹੈ ਵਿਗਿਆਨ ਦੀ ਉਹ ਸ਼ਾਖਾ ਜਿਸ ਵਿੱਚ ਅਸੀਂ ਬਿਮਾਰੀ ਬਾਰੇ ਪੜ੍ਹਦੇ ਹਾਂ। ਬਿਮਾਰੀ ਕਿਵੇਂ ਬਣਦੀ ਹੈ? ਬੜੀ ਆਸਾਨ ਜੀ ਚੀਜ਼ ਹੈ। ਜਿਵੇਂ ਹੁਣ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰਦਾ, ਇਹ ਦਾ ਮਤਲਬ ਹੈ ਐਨਾਟਮੀ, ਵਿਗਿਆਨ ਦੀ ਉਹ ਸ਼ਾਖਾ ਜਿਹਦੇ ਵਿੱਚ ਅਸੀਂ ਅੰਦਰੂਨੀ ਅੰਗਾਂ ਬਾਰੇ ਪੜ੍ਹਦੇ ਹਾਂ। ਹੁਣ ਅੰਦਰੂਨੀ ਅੰਗ ਤਾਂ ਨੰਗੀ ਅੱਖ ਨਾਲ ਦੇਖ ਨਹੀਂ ਸਕਦੇ, ਚੀਰ ਫਾੜ ਕਰਨੀ ਪੈਣੀ। ਚੀਰ ਫਾੜ ਵੀ ਮੈਂ ਕੋਈ ਜਿਉਂਦਾ ਵਿਅਕਤੀ ਤਾਂ ਕਰਵਾਉਣ ਨਹੀਂ ਲੱਗਿਆ। ਤੁਸੀਂ ਕਿਸੇ ਬੰਦੇ ਨੂੰ ਕਹਿ ਦਿਓ ਕਿ ਮੈਂ ਤੇਰੀ ਐਨਾਟਮੀ ਪੜ੍ਹਨੀ ਹੈ, ਤੇਰੇ ਅੰਦਰੂਨੀ ਅੰਗਾਂ ਬਾਰੇ ਜਾਣਕਾਰੀ ਲੈਣੀ ਹੈ, ਤਾਂ ਉਹ ਕਹੇਗਾ ਮੇਰੇ ਉੱਤੇ ਕਾਹਦੀ ਜਾਣਕਾਰੀ ਲੈਂਦੇ, ਜਾ ਕੇ ਪੁਲਿਸ ਨੂੰ ਕਹਿ ਦੇਗਾ ਕਿ ਮੈਨੂੰ ਕਾਹਦੇ ਤੁਸੀਂ ਮੁਰਗਾ ਬਣਾਉਣ ਲੱਗੇ ਹੈਗੇ। ਠੀਕ ਹੈ, ਅਗਰ ਅਸੀਂ ਫੜ ਕੇ ਕੋਈ ਡੱਡੂ ਲੈ ਕੇ ਆਉਂਦੇ ਹਾਂ ਤਾਂ ਐਨੀਮਲ ਐਕਟੀਵਿਸਟ ਹੈਗੇ, ਲਾਅ ਹੈਗਾ ਕਿ ਉਹ ਕਹਿੰਦੇ ਡੱਡੂ ਨੂੰ ਵੀ ਨਹੀਂ ਮਾਰਨਾ। ਉਹ ਤਾਂ ਐਨੀਮੇਸ਼ਨ ਦੇਖਦੇ ਹਾਂ ਅਸੀਂ ਇਹਦੇ ਉੱਤੇ। ਐਨੀਮੇਸ਼ਨ ਦਾ ਮਤਲਬ ਹੈ ਕਿ ਅਸੀਂ ਉਸ ਚੀਜ਼ ਨੂੰ ਪਿਕਚਰਾਈਜ਼ ਰੂਪ ਦੇ ਨਾਲ, ਗ੍ਰਾਫਿਕਲ ਰੂਪ ਦੇ ਨਾਲ ਚੀਜ਼ਾਂ ਦੇਖਦੇ ਹਾਂ ਕਿ ਅੰਦਰ ਕੀ ਬਣੀ ਹੈ। ਪਰ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਵੱਡੀਆਂ ਕਲਾਸਾਂ ਹੁੰਦੀਆਂ ਉਹਦੇ ਸਾਨੂੰ ਮੁਰਦੇ ਦੀ ਜ਼ਰੂਰਤ ਪੈਂਦੀ ਹੈ ਅੰਦਰੂਨੀ ਅੰਗਾਂ ਵਾਸਤੇ। ਹੁਣ ਮੁਰਦਾ ਕਿੱਥੋਂ ਲਿਆਈਏ? ਕਿਉਂਕਿ ਕਿਸੇ ਦੇ ਘਰ ਡੈੱਡ ਬੋਡੀ ਹੋਵੇ, ਮਰਿਆ ਬੰਦਾ, ਆਪਾਂ ਕਹੀ ਜਾਈਏ ਜੀ ਕਿ ਐਨਾਟਮੀ ਸਿੱਖਣੀ ਹੈ ਜੀ, ਦੇ ਦਿਓ ਡੈੱਡ ਬੋਡੀ, ਉਹ ਵੀ ਥਪੇੜੇ ਮਾਰਨਗੇ ਸਾਡੇ। ਤਾਂ ਇਹੋ ਜੀ ਲਵਾਰਿਸ ਲਾਸ਼ਾਂ ਦੇ ਉੱਪਰ ਕੀਤੀ ਜਾਂਦੀ ਹੈ ਡਿਸੈਕਸ਼ਨ। ਲਵਾਰਿਸ ਲਾਸ਼ਾਂ ਮੀਨਸ ਅਨਕਲੇਮ ਡੈੱਡ ਬੋਡੀਜ਼, ਜਾਂ ਉਹ ਵਿਅਕਤੀ ਜਿਹੜਾ ਕਿ ਆਪਣਾ ਲਿਖ ਕੇ ਦੇ ਗਿਆ ਹੋਵੇ ਵੀ ਮੇਰੀ ਜ਼ਿੰਦਗੀ ਤੋਂ ਬਾਅਦ ਮੈਨੂੰ ਫੂਕਣ ਦਾ ਕੋਈ ਫਾਇਦਾ ਨਹੀਂ ਹੈ, ਮੇਰੇ ਸਰੀਰ ਨੂੰ ਐਨਾਟਮੀ ਦੇ ਗਿਆਨ ਵਾਸਤੇ ਰੱਖ ਲਿਆ ਜਾਏ, ਅਤੇ ਉਹ ਬੋਡੀ ਨੂੰ ਫਾਰਮਾਲਿਨ ਦੇ ਵਿੱਚ ਜਿਹਦੇ ਵਿੱਚ ਗਲਦੀ ਨਹੀਂ, ਸਰੀਰ ਖਰਾਬ ਨਹੀਂ ਹੁੰਦਾ, ਕੀੜੇ ਨਹੀਂ ਪੈਂਦੇ, ਤਾਂ ਉਹ ਬੰਦਾ ਅੱਗੇ ਦੁਨੀਆ ਨੂੰ ਐਨਾਟਮੀ ਦਾ ਗਿਆਨ ਦੇਣ ਵਾਸਤੇ ਉਪਲਬਧ ਹੋ ਜਾਂਦਾ। ਇਹਦਾ ਮਤਲਬ ਐਨਾਟਮੀ ਵਿਗਿਆਨ ਦੀ ਉਹ ਸ਼ਾਖਾ ਜਿਸ ਅੰਦਰੂਨੀ ਅੰਗਾਂ ਦੇ ਬਾਰੇ ਅਧਿਐਨ ਕਰਦੇ ਹਾਂ, ਇਹਦੇ ਨਾਲ ਡਿਸੈਕਸ਼ਨ, ਚੀਰ ਫਾੜ ਨਾਲ। ਹੁਣ ਇਹਨੂੰ ਸਰਜਰੀ ਨਹੀਂ ਕਹਿਣਾ, ਓਪਰੇਸ਼ਨ ਨਹੀਂ ਕਹਿਣਾ, ਓਪਰੇਸ਼ਨ ਤਾਂ ਅਲੱਗ ਚੀਜ਼ ਹੈ, ਉਹ ਤਾਂ ਜੀਵਿਤ ਵਿਅਕਤੀ ਵਿੱਚ ਹੋਏਗਾ। ਜੀਵਿਤ ਵਿਅਕਤੀ ਵਿੱਚ ਕਿਉਂ ਹੁੰਦਾ? ਕਿਉਂਕਿ ਮੰਨ ਲਓ ਮੇਰੇ ਸਿਰ 'ਚ ਦਰਦ ਹੁੰਦਾ, ਮੇਰੇ ਪੇਟ ਦੀ ਪੀੜ ਹੁੰਦੀ ਹੈ, ਮੈਂ ਫਿਜੀਸ਼ੀਅਨ ਕੋਲ, ਚਿਕਿਤਸਕ ਕੋਲ ਜਾਵਾਂਗਾ, ਇੱਕ ਦਿਨ ਜਾਵਾਂਗਾ, 50 ਦਿਨ ਜਾਵਾਂਗਾ, ਉਹ ਦਵਾਈ ਦਿੰਦਾ ਰਹੇਗਾ, ਅਖੀਰ ਇੱਕ ਦਿਨ ਉਹ ਮੈਨੂੰ ਕਹੇਗਾ ਅਤੇ ਮੈਂ ਉਹਨੂੰ ਕਹਾਂਗਾ ਜੀ ਇਹ ਤਾਂ ਦਰਦ ਮੇਰਾ ਪੇਟ ਦਾ ਠੀਕ ਨਹੀਂ ਹੋ ਰਿਹਾ। ਉਹ ਮੈਨੂੰ ਕਹਿ ਸਕਦਾ ਕਿ ਐਪੈਂਡੀਸਾਈਟਿਸ ਹੈ, ਕਿ ਤੇਰਾ ਠੀਕ ਨਹੀਂ ਹੋਊਗਾ, ਓਪਰੇਸ਼ਨ ਨਾਲ ਹੋਊਗਾ। ਜਦੋਂ ਕੋਈ ਦਵਾਈ ਦੇ ਨਾਲ ਇਲਾਜ ਨਾ ਹੋਏ ਤਾਂ ਫਿਜੀਸ਼ੀਅਨ ਰੈਫਰ ਕਰ ਦਿੰਦਾ ਕਿਹਨੂੰ? ਸਰਜਨ ਨੂੰ, ਜਿਹੜਾ ਛੱਲੇ ਚਿਕਿਤਸਕ ਹੈ। ਸਰਜਨ ਨਹੀਂ ਕੀ ਕਰੇਗਾ, ਉਹ ਕੈਂਚੀ ਲਗਾਏਗਾ, ਉਹ ਚੀਰ ਫਾੜ ਹੀ ਕਰੇਗਾ ਪੰਜਾਬੀ ਦੇ ਵਿੱਚ, ਪਰ ਉਹਦਾ ਨਾਮ ਫਿਰ ਡਿਸੈਕਸ਼ਨ ਨਹੀਂ ਹੋਏਗਾ, ਕਿਉਂਕਿ ਮੁਰਦੇ 'ਤੇ ਤਾਂ ਕੀਤੀ ਨਹੀਂ, ਅਨਕਲੇਮ ਡੈੱਡ ਬੋਡੀ 'ਤੇ ਤਾਂ ਕੀਤੀ ਨਹੀਂ, ਕਿਸ ਦੇ ਉੱਪਰ ਕੀਤੀ? ਇੱਕ ਜੀਵਿਤ ਵਿਅਕਤੀ ਨੂੰ ਬੇਹੋਸ਼ ਕਰਕੇ ਉਹਦੀ ਕੰਸੈਂਟ ਲਿਆ ਕੇ ਕੀਤੀ, ਅਤੇ ਉਸਦੀ ਮੁਕਤੀ ਦਵਾਈ, ਕਿਸ ਤੋਂ ਮੁਕਤੀ ਦਵਾਈ? ਉਸ ਦਰਦ ਤੋਂ, ਉਹ ਅਲਾਮਤ ਤੋਂ, ਤਾਂ ਕਿ ਉਹ ਬੰਦੇ ਦਾ ਸਿਸਟਮ ਠੀਕ ਕੀਤਾ ਜਾ ਸਕਦਾ। ਜਿਵੇਂ ਆਪਣੀ ਕਾਰ ਖਰਾਬ ਹੋ ਗਈ ਤਾਂ ਆਪਾਂ ਉਹ ਕਾਰ ਦਾ ਪੁਰਜਾ ਪੁਰਜਾ ਤਾਂ ਨਹੀਂ ਕਰ ਦਿੰਦੇ, ਉਹ ਦੁਬਾਰਾ ਉਸਨੂੰ ਚਲਾਉਣ ਲਈ ਉਸੀ ਸਿਸਟਮ 'ਚ ਦੁਬਾਰਾ ਲੈ ਕੇ ਆਉਂਦੇ ਆ, ਉਹਨੂੰ ਹੋਮਿਓਸਟੇਸਿਸ ਕਹਿੰਦੇ ਆ, ਹੈਲਦੀ ਸਟੇਟ 'ਚ ਲੈ ਕੇ ਆਉਂਦੇ ਆ। ਹੁਣ ਜਿਹੜਾ ਵੀ ਬੰਦਾ, ਮੰਨ ਲਓ ਸਪੋਜ਼ ਕਰੋ ਇੱਕ ਲੜਕੀ ਹੈ, ਪ੍ਰੈਗਨੈਂਟ ਹੋਈ, ਬੱਚਾ ਹੋਇਆ, ਸਿਜ਼ੇਰੀਅਨ ਹੋਇਆ ਉਹਦਾ, ਤਾਂ ਤਕਰੀਬਨ ਸਿਜ਼ੇਰੀਅਨ ਤੋਂ ਬਾਅਦ ਲੜਕੀ ਇਹ ਕਹਿੰਦੀ ਕਿ ਉਹ ਚੀਜ਼ ਨਹੀਂ ਬਣੀ ਜੋ ਮੇਰੇ ਸਰੀਰ ਪਹਿਲਾਂ ਸੀ, ਜਾਂ ਤਾਂ ਉਹਦਾ ਵੇਟ ਗੇਨ ਹੋ ਗਿਆ, ਜਾਂ ਉਹਨੂੰ ਕੋਈ ਹੋਰ ਪ੍ਰੋਬਲਮਸ ਵੀ ਆ ਗਈਆਂ। ਇਹਦਾ ਮਤਲਬ ਸਾਡਾ ਮੋਡਸ ਓਪਰੈਂਡੀ ਕੀ ਹੈ ਕਿ ਬੰਦੇ ਨੂੰ ਸਰਜਰੀ ਕਰਨ ਤੋਂ ਬਾਅਦ ਫਿਰ ਮੁੜ ਉਸੀ ਹਾਲਤ 'ਚ ਲੈ ਕੇ ਆਉਣਾ। ਹੁਣ ਹੋਮਿਓਪੈਥੀ ਕਹੇਗੀ ਕਿ ਅਸੀਂ ਤਾਂ ਕਿਓਰ ਕਰਤਾ, ਪਰ ਮਾਡਰਨ ਸਿਸਟਮ ਆਫ ਮੈਡੀਸਨ ਇਹ ਨਹੀਂ ਕਹਿੰਦੀ ਕਿਓਰ ਕਰਤਾ, ਉਹ ਕਹਿੰਦੀ 100% ਪੋਸੀਬਲ ਨਹੀਂ ਹੈ ਤਾਂ ਅਸੀਂ ਬੰਦੇ ਦਾ ਟ੍ਰੀਟਮੈਂਟ ਕੀਤਾ, ਯਾਨੀ ਕਿ ਥੈਰਾਪਿਊਟਿਕਸ ਕੀਤੀ। ਥੈਰਾਪਿਊਟਿਕਸ ਦਾ ਮਤਲਬ ਕਿ ਅਸੀਂ ਉਸ ਬੰਦੇ ਦਾ ਇਲਾਜ ਕੀਤਾ। ਹੁਣ ਵੈਕਸੀਨ ਜਿਹੜੀਆਂ ਹੈਗੀਆਂ ਉਹ ਥੈਰਾਪਿਊਟਿਕਸ ਨਹੀਂ ਹੈ, ਵੈਕਸੀਨ ਦਾ ਕੰਮ ਹੈ ਪ੍ਰੋਫੀਲੈਕਸਿਸ, ਬਿਮਾਰੀ ਹੋਣ ਤੋਂ ਬਚਾਉਣਾ, ਤਾਂ ਕਿ ਸਰੀਰ ਦੇ ਅੰਦਰ ਕੁਛ ਬਿਮਾਰੀਆਂ ਦੀ ਜਿਨ੍ਹਾਂ ਦੀ ਵੈਕਸੀਨ ਬਣੀਆਂ ਹੋਈਆਂ ਇੰਜੈਕਸ਼ਨ ਰੂਪ 'ਚ ਜਾਂ ਮੂੰਹ ਰਾਹੀਂ ਅਸੀਂ ਉਹਨਾਂ ਨੂੰ ਦਿੰਦੇ ਹਾਂ, ਉਸ ਐਗਜੈਕਟ ਏਜ ਦੇ ਉੱਪਰ ਦਿੰਦੇ ਹਾਂ ਜਿਹਦੇ ਵਿੱਚ ਕਿ ਸੰਭਾਵਨਾ ਹੁੰਦੀ ਹੈ ਕਿ ਉਹ ਬਿਮਾਰੀ ਹੋਣ ਦੀ, ਅਸੀਂ ਉਸਨੂੰ ਦਿੰਦੇ ਹਾਂ ਉਸ ਏਜ ਦੇ ਵਿੱਚ, ਅਤੇ 3-4-6 ਹਫ਼ਤੇ ਤੱਕ ਤਾਂ ਉਸਦੇ ਅੰਦਰ ਐਂਟੀਬਾਡੀ ਬਣਨੀਆਂ ਸ਼ੁਰੂ ਹੋ ਜਾਂਦੀਆਂ, ਯਾਨੀ ਕਿ ਉਹਦੇ ਵਿਰੁੱਧ ਡੰਡੇ ਬਣਨੇ ਸ਼ੁਰੂ ਹੋ ਜਾਂਦੇ ਆ। ਕਿ ਅਗਰ ਅਸਲ ਵਿੱਚ ਹੀ ਹਮਲਾ ਹੋ ਗਿਆ, ਮਰੇ ਹੋਏ ਦਾ ਨਾ ਹੋਇਆ, ਐਕਚੁਅਲੀ ਹੋ ਗਿਆ ਬਿਮਾਰੀ ਦਾ, ਤਾਂ ਉਹ ਡੰਡੇ ਜਿਹੜੇ ਹੈਗੇ ਉਹਨਾਂ ਦੇ ਅਗੇਂਸਟ ਕੰਮ ਕਰ ਸਕਣ ਅਤੇ ਬਿਮਾਰੀ ਨੂੰ ਘੱਤ ਪਾ ਸਕਣ। ਅਤੇ ਇਹਦਾ ਮਤਲਬ ਹੈ ਕਿ ਵੈਕਸੀਨ ਨੂੰ ਦੇਣ ਦਾ ਬੇਸਿਕ ਕੀ ਪਰਪਸ ਹੈਗਾ, ਕਿ ਅਸੀਂ ਸਰੀਰ ਨੂੰ ਇੱਕ ਆਰਟੀਫਿਸ਼ਲ ਬਿਮਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਬਿਲਕੁਲ ਉਵੇਂ ਹੀ ਜਿਵੇਂ ਚੰਡੀਗੜ੍ਹ 'ਚ ਜਾਂ ਕਿਤੇ ਹੋਰ